Down a ready mile, a kishamadin. Yaka nabodoha, yaka nastain. Idinatrama. المستقيم صراط الذين أنعمت عليهم غير عليهم ولا الضالين يا صاحب زمان أدركني يا صاحب زمان أدركني بارهوين دلام تسلوات صلی اللہ محمد علیہ محمد. تکلیف نہ سمجھو تو سارے مل کے اچھ آواز نال صلوات پڑھو. اللہم صلی اللہ محمد علیہ محمد. نعرہ تکبیر, نعرہ تکبیر. عیلی دے خالق دا نام سارے بابا دے بلند گنو. نعرہ تکبیر, نعرہ رسالت, نعرہ رسالت, نعرہ حیدری. دو ہاتھ بلند کر کے حیدری. راہ دی منزل کو پوچھ دیں جڑا واقف کار نہ ہوئے. ایویں ہے نا, بسم اللہ بسم اللہ کرو. راہ دی منزل کو پوچھ دیں جڑا واقف کار نہ ہوئے. ہوں قبر حشر دا خوف کون جڑا خدمت کار نہ ہوئے. یاد ہے میرے کفن دے وچ ہن لکھ تحفے. جے کر اتبار نہ ہوئے ہر تار کفن پڑے ناد علی اجا بیڑا پار نہ ہوئے. بسم اللہ بسم اللہ حیدری. بسم اللہ بسم اللہ بسم اللہ. سرکاراں تخلیقات دی دنیا تو آیا آواز جلیدہ, تخلیقات دی دنیا تو آیا آواز جلیدہ. میڈا خانہ ذات جوان تھی گئے جڑا مرکز میں یشریدہ. ادھا رشتہ میں تجویز کیتا محبوب اپنے دی دیدہ. میراج دا محض بہانہ ہاریا تھیندہ عقد علیدہ. حیدری آل محمد سادات غیر سادات دا ٹرایا منظور و مقبول ہوئے. بانی خان صاحبانہ دا پرسا بارگاہ حج منظور و مقبول ہوئے. مولا بھراواں دے اتفاق بخشے, خالق انہاں دی زبان اثر بخشے. آل محمد نظر نیاز درود دا ثواب مولوی سردار عاشق حسین قیامت دے روح کو مل. اور مولا اس دے گناہ معاف اور اس دے درجات بلند ہو. موت حق کسے نہیں رہنا, لیکن انہوں نے روح تو سامنے ہیں. میں تو پہلے اچھی شخصیتاں پڑھ گئے, میرے بعد تشریف فرمائیں. اپنے اپنے رنگ ہر کوئی بیان کرے سی جیویں جیویں مدینے والا عطا کیتا. شریفاں دا ممبر ہے, اتو پننا پوندا ہے. خاندانی لوگ تشریف فرمائے ہو, اجازت دیو تو تھوڑے جے وقت وچ میں ڈیوٹی دیواں چاہ. اجازت ہے پھر ہوں تھوڑا جہا اور ہاتھی بھائی. یہ ذرا جا دو چون بنیا دی خالی تھی گئی ہے. تم تک ہوں تو میں کو اکثر اندر تو نہ آن دنوں میں چاہاں کیوں کھڑا. دا تو آج بسم اللہ
जीते रहो बिस्मिल्लाह। बस कोई इंतजार नहीं, चार मिनट सिर्फ रिज्क हलाल करण दी खातिर, हलाली होवन दा सबूत देवन दी खातिर इजाजत दो। मैं अली दी तारीफ सुने ना, जो मोहम्मद फरमाते या अली तेरे नाल मोहब्बत हो रखसी जेड़ा हलालियो से। शाबाश बिस्मिल्लाह बिस्मिल्लाह। तेरे नाल मोहब्बत उफो रक्सी जेड़ा हलाली हो सी। खानदानी लोग तशरीफ फरमायो, दूर दूर तू लोग तशरीफ फरमायो। कदरदानो एक हथ घोड़े दी वागे एक हथ तलवारे चलीवा दिने अली खैबर पहुंचे। शाबाश शाबाश, कोई इंतजार नहीं। वली दी सवारी परवाज कीता है, नामा कोटे किले कामूस मरहब दा घरे जरनैल दा घरे इन्हां दे सरदार दा घरे सैयदादा उत्थां अली सवारी लहाइए आप लत्थाए उत्थां पई आई पत्थर दी पड़ी मरहब दे सहन दे विच उत्थां अलम इस्लाम गाड़ के आ गए किन गए मुहम्मद दे साथी भजावण। शाबाश तेरे बचड़े जीव तेरे हैदरी किन गए मोहम्मद दे हुसैन दी कसम है जितना खुश थी से अली दे जिक्र उतने तेरे गुनाह माफ थी सन ते रिज़्क दे इजाफा थी सी। वजह तो अली दी है जेड़ी दुश्मनी चलती पई है, गल तो सच दी है ना है। अली नाल प्यार ही तो बंदे ठीक नहीं समझदे, वह जैंदी वजह तू गल हो गए उसका ना रोशन तू मन मन मैं नमन्ना अली अली है, लेकिन जेड़ा जबान रख दे वो हैरान न थी के बाबे हैदरी वाह वाह करे, क्योंकि जन्नत और जहन्नम दी तकसीम करण वाला है मौला अली इवें है ना। ते जेड़ा खुश थी वे वो अपनी मां का शुक्रिया अदा करे जो मैनू हलाल दा जाए तेरे बचड़े जीवे अल्लाह में इस्लाम गाड़स भाई जान ए ओ अल्लाह में जब हमजा जाफर चाया मौला अली चाया अब्बास ऐसा चाया हर पुजा दे ओ अल्लाह में अब्बास आया इवें ना सरदार साहब। कदरदानो ए अल्लाह में इस्लाम है शरीफ लोगों ए ओ अल्लाह में बाकी हिन झंडे झंडा तो पार्टी दा हर कोई को प्यारा होंदा है, चाहे पार्टी दा झंडा होए कोई लहाए चा वो कितना दुख पौधा है। पार्टी कोई पीपल पार्टी कोई मुस्लिम लीग कोई नून लीग कोई कांग्रेस जैसे चार एमएनए एमपीए है उनका अपना झंडा है, लेकिन पाकिस्तान का अपना झंडा है। पाकिस्तान का इंडिया च नहीं लग सकता झंडा, इंडिया का बांग्लादेश च नहीं लग सकता झंडा, बांग्लादेश का चीन च नहीं लग सकता झंडा, चीन का ईरान च नहीं लग सकता, ईरान का इराक च नहीं लग सकता, इराक का इसराइल शाम च नहीं लग सकता। अगर वो लैसी तो वह मुल्क का बागी हो सी, अच्छे पढ़े लिखे लोग बैठे हो गलत होवे इतों गिरबान पकड़े न तो हर बंदा अली अली करे सी दुआ करे सी ए ओ अलम इस्लाम है दुनिया दे चाहे मुल्क दे मकान ते ला इतराज कारी कोई नहीं सकता। शाबाश तेरे बचड़े जी तेरे बचड़े जी बिस्मिल्लाह बिस्मिल्लाह शुक्रिया जनाब मैं राजी हूं तेरे बचड़े जी में बिस्मिल्लाह करा बिस्मिल्लाह करा। एक भाई कुड़े क्या दिन आमेल बटाए थर मोम कर देते खत्म दिल्ली दे रात बुझाने वाले इमाम उठू अलम बैठ के बाय पत्थर च बाय पत्थर च बाय पत्थर च ताकि जेड़ा सतवें पत्थर च अली अलम गाड़ है ना ओं वेले मरहब दौड़े जितना नजूमी सुता पिया नजूमी गुआ दे उठी जवान है जको मुहम्मद लहाए उन्दे कदम खैबर दी जमीन च हैं खैबर दी जमीन हिलती पई है करार नहीं पकड़े दी जमीन नहीं हिलती वेले हाँ पिया हल दे मैं डर गया जल्दी न सा जवान का उन्हें फतह कह दिए जवान का उन्हें फतह कह दिए बाबा से बुलंद आता है जजू में ही के माफी मांग ही के कलमा पाड़ तेरे बचड़े जीवे तेरे बचड़े जीवे बिस्मिल्लाह ही के माफी मांग ही के कलमा पाड़ ये उन्हा चू नहीं ये खून है ये जानशी इन्हों की आप दी साथ है वसेब दे लोग तू समझ पास देखो ये शिराजी है जुरियत इमरान जितना शिराजी है मेरे पीर है असा बलोच चौं
ਤਾਂ ਸਮੁੰਦਰ ਟੱਪ ਆਉਂਦੇ ਆ, ਚਾਹੂੰ ਤਾਂ ਨਾਲ ਹੀ ਨਾ ਟੱਪਦੇ। ਹਾਂ ਗਾਲ ਹੋਵੇ ਸੱਚੀ ਅੱਜ ਵੀ ਉਹ ਕੋਲ ਹੈਦਰੀ। ਹਾਂ ਕਿਉਂਕਿ ਮੈਂ ਮੁਰੀਦਾਂ ਸ਼ਾਹ ਹੁਸੈਨ ਸ਼ਰਾਜ਼ੀ ਖਾਨਾ ਸ਼ਰੀਫ ਅਸਾਂ ਕੱਛੀ ਵਾਲੇ ਜਿਤਨੇ ਜ਼ਾਕਰ ਹੀ ਕਿ ਮੁਹਰਮ ਉੱਥੇ ਪੜ੍ਹੀ ਵੱਜਿਆ, ਜਿਹੜਾ ਨਵਾਂ ਪੜ੍ਹ ਸੀ ਉੱਥਾਂ ਮੁਹਰਮ ਪੜ੍ਹ ਸੀ। ਕੋਈ ਕੱਛੀ ਦੇ ਡੂ ਜ਼ਿਲ੍ਹਾ 'ਚ ਘਰ ਨਹੀਂ ਜਿੱਤਾਂ ਖੱਟਾ ਨਾ ਹੋਵੇ ਸ਼ਰਾਜ਼ੀ ਦੀ ਮੰਨਤ ਦਾ, ਅਤੇ ਇਸ ਵਾਸਤੇ ਅਸਾਂ ਉਹਦੇ ਖਾਨਦਾਨ ਦੀ ਇੱਜ਼ਤ ਕਰਨੇ ਹਾਂ। ਉਹ ਵਲੀ ਏ ਹੋਣੀ ਮੰਜ ਦੇਖ ਤੂੰ ਇੰਤੇ ਦੇਖ ਅੱਖ ਹੀ ਨਾ ਹੋ ਸੀ ਆ। ਤਵੱਜੋ ਤਵੱਜੋ ਸਾਦਾਤ ਤੂੰ ਇਜਾਜ਼ਤ ਮੰਗ ਕੇ ਤੇਰੇ ਬਚੜੇ ਜੀਵਨ, ਕਿਉਂਕਿ ਇਵੇਂ ਬਿਰਾਦਰੀ ਦੀ ਮਜਲਿਸ ਹੈ, ਬਾਨੀ ਦੀ ਹਸੀਅਤ ਹੀ ਅਤੇ ਬੜੇ ਬਹੁਤ ਸ਼ਖਸੀਅਤ ਦੀ ਸਾਹਮਣੇ ਕਬਰ ਹੈ। ਅਸਾਂ ਲਿਖੀ ਵਜੇ ਨਿਡਰ ਔਰ ਕਿਸੇ 'ਤੇ ਰਿਆਇਤ ਨ ਕਰਨ ਵਾਲਾ ਇਹ ਸੁੱਤਾ ਪਏ ਅੱਜਣ ਤੀਂ ਦੇ ਨਾਲ ਦਾ ਤਬਲੀਗੀ ਕੋਈ ਨਹੀਂ ਜਮਾ ਪਿੱਛੋਂ ਕਰੀਮ ਕੋ ਤਾਂ ਵੱਡੀ ਸ਼ਖਸੀਅਤ ਹੈ। ਇਵੇਂ ਹੈ ਨਾ ਕਦਰਦਾਨ ਇਜਾਜ਼ਤ ਹੈ ਹਾਈ ਸਾਹਿਬ ਖਤਮ ਕਰਾਂ। ਕਦਰਦਾਨ ਆਪਣੇ ਬਹੁਤ ਬੜੇ ਔਰ ਅਜ਼ਾਦਾਰ ਅਜ਼ਾਦਾਰ ਜ਼ਾਕਰੀਨ ਜਿਹੜੇ ਮੇਰੇ ਬਾਅਦ ਮੈਂ ਵਕਤ ਦੇਵਾਂ ਭਾਈ ਜਾਨ, ਚਾਹਦਾ ਮੇਰੀ ਡਿਊਟੀ ਵੀ ਪੂਰੀ ਹੋ ਜਾਵੇ। ਦੇਖਿਆ ਤੇ ਉਹਨਾਂ ਚੋਂ ਨਹੀਂ ਇਹ ਜਾ ਨਸ਼ੀਨ ਇਸ ਇਹ ਖੂਨ ਇਸ ਇੱਥੇ ਹੀ ਲੱਗਾ ਥਿਆ। ਉਹ ਆਖਿਆ ਨਵ ਕੋਟਨ ਦਰਵਾਜ਼ੇ ਖਾਈਏ ਪਾਣੀ ਝੁੱਟਾ ਹੋਏ। ਉਹ ਆਖਿਆ ਕੋਟ ਤੇਰੇ ਕੋਈ ਬਾਪ ਦੇ ਸ਼ਾਹਬਾਦ ਇਹ ਅੱਲਾ ਦੀ ਨਵੇਂ ਕਲੀ ਮਦਦ ਏ। ਸੁਣੀਏ ਸਾਹਬਾ ਦੀ ਕਸਮ, ਸ਼ੀਏ ਅਲੀ ਦੀ ਅਜ਼ਮਤ ਦੀ ਕਸਮ, ਤਾਰੀਖ ਇਸਲਾਮ ਪੜ੍ਹ ਕੇ ਦੇਖ। ਕੱਲਾ ਨੈਨ ਮੁਕਿਆ ਹਾਜੀ ਸਾਹਿਬ ਕੱਲਾ ਨੈਨ ਮੁਕਿਆ ਸਰਕਾਰ ਫਰਮਾਏ ਅੱਲਾਹ ਅਕਬਰ ਨਜੂਮੀਆ ਦੇ ਬੈਠ ਨਹੀਂ ਅਲੀ ਆਇਆ ਖੜੋਤੇ ਤੇਰੇ ਬਚੜੇ ਜੀਵਨ ਜਲਸਿਆਂ ਦੀ ਜ਼ੀਨਤ ਲੋ ਬਣੇ ਗੁਲਾਮ ਬਾਦਸ਼ਾਹ ਮੌਲਾ ਅਲੀ ਦੇ ਕਦਮ ਜ਼ਮੀਨ ਤੇ ਵੀ ਜੰਮੇ ਜਿਵੇਂ ਸਿੱਕੇ ਪਿਲਾਈ ਦੀਵਾਰ ਜ਼ਮੀਨ ਤੇ ਜੰਮੇ ਦੀਏ। ਮੌਲਾ ਅਲੀ ਦਾ ਚਿਹਰਾ ਮਾਨਤ ਗੁੱਲੇ ਗੁਲਾਬ ਦੇ ਖਿੜਾ ਹੋਏ ਜਿਵੇਂ ਸੂਰਜ ਉਭਰਦੇ ਤੇ ਕਿਰਨ ਜ਼ਮੀਨ ਤੇ ਪਹੁੰਚਣ। ਅਕਲ ਮਾਰ ਕੇ ਦੇ ਕੌਣ ਮੇਰੇ ਕੋਟ ਹੀ ਚਾਵਣ ਵਾਲਾ ਮੈਂ ਆਵਾਂ। ਮੌਲਾ ਫਰਮਾਏ ਗੱਲਾਂ ਨਾ ਕਰ, 39 ਦਿਨ ਹੋ ਰਹੇ ਹਨ ਮੈਂ ਹੋ ਰਹਾ, ਤੂੰ ਕਿਉਂ ਆਉਂਦਾ? ਮੈਂ ਅਲੀ ਆਪ ਆ ਗਿਆ ਹਾਜ਼ਰੀ ਬਿਸਮਿਲ੍ਲਾ। ਉਹ ਆ ਕੇ ਆਵਾਂ ਵਾਲਾ ਤਾਰਫ ਕਰਾ ਕੌਣ ਏ, ਕਹਿੰਦਾ ਪੁੱਤਰ ਏ, ਕਿਹੜੇ ਖਾਨਦਾਨ ਨਾਲ ਤਾਲਕ ਰੱਖਦਾ ਏ? ਮੌਲਾ ਫਰਮਾਇਆ ਮੈਂ ਜ਼ਿੰਦਗੀ 'ਚ ਦੋ ਕੰਮ ਕੀਤੇ ਨਹੀਂ, ਨਾ ਮੈਂ ਤਾਰਫ ਕਰਾਂ ਨਾ ਮੈਂ ਵਾਰ ਕੀਤੇ, ਪਹਿਲੇ ਤੂੰ ਦੱਸ ਤੂੰ ਕੌਣ ਏ? ਉਹ ਆ ਕੇ ਮੇਰਾ ਦਾਦਾ ਮੁਨਕਰ, ਮੇਰਾ ਬਾਬਾ ਮੁਨਕਰ, ਮੈਂ ਮੁਨਕਰ, ਮੇਰੇ ਸਾਥੀ ਮੁਨਕਰ, ਨਵ ਕੋਟ ਮੈਂ ਬਣਾਇਨ, ਮੁਹੰਮਦ ਦੇ ਸਾਥੀ ਮੈਂ ਦੁਣਾਇਨ, ਹਜ਼ਾਰ ਜਵਾਨ ਨਾਲ ਮੈਂ ਇਕੱਲਾ ਲੜਦਾ, ਮੇਰੀ ਮਾਂ ਮੇਰੇ ਨਾਮ ਮਰਹਬ ਰੱਖਾ, ਇਹ ਮੇਰਾ ਤਾਰਫ। ਮੌਲਾ ਫਰਮਾਇਆ ਹੁਣ ਮੈਂ ਕੋਲ ਸੁਣ, ਮੈਂ ਹਾਸ਼ਮੀ ਖਾਨਦਾਨ ਨਾਲ ਤਾਲਕ ਰੱਖਦਾ, ਅਬੂ ਤਾਲਿਬ ਦਾ ਪੁੱਤਰ ਹਾਂ, ਹਰ ਮੁਲਕ ਮੇਰਾ ਨਾਂ ਅਲਹਿਦਾ ਹੈ, ਕਿਤੇ ਅਲੀਆ ਦਿਨ ਕਿਤੇ ਵਲੀਆ ਦਿਨ ਕਿਤੇ ਜਲੀਆ ਦਿਨ, ਮੇਰੀ ਮਾਂ ਮੇਰਾ ਨਾਂ ਹੈਦਰ ਰੱਖਾ ਹੈ। ਸ਼ਾਬਾ ਤੂੰ ਹੈਦਰ ਹੈ ਤੇ ਤੇਰੇ ਨਾਲ ਮੈਂ ਲੜਦਾ ਹੀ ਨਹੀਂ। ਮੌਲਾ ਫਰਮਾਇਆ ਲੜ ਤੇ ਭਾਵੇਂ ਨਾ ਲੜ, ਬਗੈਰ ਕਲਮਾ ਪੜ੍ਹਨ ਦੇ ਮੈਂ ਅਲੀ ਤੇ ਕੋ ਵੰਜਣ ਹੀ ਨਾ ਦੇਸਾ। ਅਲੀ ਕੋ ਸੋਚਣ ਵਾਲਾ ਗੈਰਤ ਕਰ, ਮਰਹਬ ਕੋ ਅਲੀ ਮਾਰਾ, ਖੰਦਾ ਕਿ ਕਾਫਰ ਕੋ ਅਲੀ ਮਾਰਾ। ਅਲੀ ਕੱਲ ਹੈ ਉਹਨੂੰ ਹਜ਼ਾਰਾਂ ਨਾਵਾਂ ਕੋਟ ਹੈ, ਅਲਾਮੀ ਲਹਿਰਾਂ ਦਾ ਖੜੇ ਹੈ, ਕਦਰਦਾਨ ਲੋਕ ਬੈਠੇ ਹੋ। ਇਹ ਜਲਦੀ ਨਾਲ ਜਿਹੜੇ ਵੇਲੇ ਵਾਪਸ ਵੱਲ ਆਏ ਨਾ, 10 ਕਦਮਾਂ ਦੇ ਫਾਸਲ ਤੇ ਗਏ, ਸ਼ਾਹ ਜੀ ਜਲਦੀ ਨਾਲ ਵਾਪਸ ਵੱਲ। ਮੌਲਾ ਫਰਮਾਇਆ ਵਾਪਸ ਕਿਉਂ ਵੱਲ ਆਏ? ਅਰੇ ਹੈਦਰ ਮੈਂ ਕੁਛ ਸਮਝ ਨਹੀਂ ਆਉਂਦੀ, ਮੈਂ ਚਿੰਤੇ ਬਹਿਣਾ, ਮੈਂ ਕੋ ਤੂੰ ਨਜ਼ਰ ਆਉਂਦਾ, ਮੈਂ ਰਾਜ਼ੀਆਂ ਇਸ ਇਲਾਕੇ ਆ ਲਿਓ। ਮੌਲਾ ਫਰਮਾਇਆ ਮੰਨ ਲਏ ਤਾਂ ਹੁਣ ਜਾ, ਕਈ ਕਦਮ ਚਾਹੇ ਨਾ ਸਗੋਂ ਫਿਰਾ ਮਿਲੇ, ਇੰਤਜ਼ਾਰ ਨਾ ਕਰਾਵਾਂ। ਹਾਜੀ ਖਿਦਰ ਅਬਾਸ ਖਾਨ ਜਿਵੇਂ ਬਸ ਕੀ ਥਪਕੀ ਦਿੱਤੀ ਹੈ ਵਾਪਸ ਵੱਲ ਆ, ਆਖੜ ਹੈਦਰ ਹੁਸ਼ਿਆਰ ਹੋ ਜਾ, ਸੁਰਾਂ ਤਾਂ ਚੰਗੇ ਪੀਰ ਜ਼ੁਰੀਅਤੀ ਲੈਸੀ, ਹੀਕ ਸੁਰ ਮੈਂ ਵੀ ਲਾਵਾਂ ਚਾ, ਉਹਦੇ ਨਾਲ ਸੋਲੀ ਢੇਰ ਹੋ ਸਨ, ਮੈਂ ਇੱਕੋ ਹਾਂ ਸਯੋ ਦੀ ਹੈ, ਤੇ ਮੈਂ ਵੀ ਜਿਵੇਂ ਫਰਾਂ ਤਾਂ ਮੈਂ ਵੀ ਅਲੀ ਦੀ ਤਾਰੀਫ ਚੱਕਰ ਟੁਕਰ ਜਾਈਂਦਾ ਸਦਕਾ ਖਾਨਾ। ਜਿੰਦੇ ਰਹੋ ਜਿੰਦੇ ਰਹੋ ਭਾਈ, ਜ਼ਿੰਦਗੀ ਦਾ ਵੱਲ ਹੈ, ਹੈਦਰ ਹੁਸ਼ਿਆਰ ਹੋ ਜਾ। ਮੌਲਾ ਫਰਮਾਇਆ ਮੈਂ ਗਾਫਿਲ ਹੁੰਦਾ ਹੀ ਨਹੀਂ, ਵਾਰ ਕਰ। ਮੌਲਾ ਫਰਮਾਇਆ ਮੈਂ ਵਾਰ ਕੀਤਾ ਤਾਂ ਫਿਰ ਕੌਣ ਕਰਸੀ? ਅਗਰ ਜਿਤਨੇ ਫਨ ਜੰਗ ਜਾਣ ਦਾ ਇਸਤੇਮਾਲ ਕਰ, ਮੈਂ ਅਲੀ ਖੜੋਤਾ। ਇਹ ਵਾਰ ਕਰਦਾ ਰਹੇ ਹਸਨੈਨ ਦੇ ਬਾਬੇ ਜਿੱਠੇ ਨਹੀਂ। ਮੌਲਾ ਫਰਮਾਇਆ ਜੱਡਾਂ ਥੱਕੇ ਤੇਰਾ ਦੱਸੇ, ਅਦੇ ਮੈਂ ਥੱਕ ਗਿਆ। ਮੌਲਾ ਫਰਮਾਇਆ ਕਲਮਾ ਪੜਾ ਤੇ ਕਲਮਾ ਨਾ ਪੜਦਾ, ਅਦੇ ਕੋਈ ਹਸਰਤ ਹੀ, ਅਦੇ ਮੈਂ ਨੇਜ਼ੇ ਦਾ ਬੜਾ ਜੰਗ ਜੂ ਹਾਂ। ਮੌਲਾ ਫਰਮਾਇਆ ਨੇਜ਼ਾ ਲਾਇਆ, ਮੈਂ ਅਲੀ ਖੜੋਤਾ।
ਜਲਦੀ ਨਾਲ ਨੇਜ਼ਾ ਲਾਇਆ ਤੇ ਹੈਦਰ ਉਚਾਰ ਹੋ ਜਾ ਮਾਲਾ ਫਰਮਾਇਆ ਮੈਂ ਗਾਫਲ ਹੁੰਦਾ ਹੀ ਨਹੀਂ ਇਵੇਂ ਨੇਜ਼ੇ ਤਬਾਰ ਕੀਤੇ ਸਰਕਾਰ ਫਰਮਾਇਆ ਅੱਲਾਹ ਅਕਬਰ ਨੇਜ਼ਾ ਕਸ ਕੇ ਅਸਮਾਨ ਤੋਂ ਬੁਕਾਏ ਦਸਵੇਂ ਮਰਮ ਸੱਜੇ ਰਿੱਟੇ ਖੱਬੇ ਰਿੱਟੇ ਦਾ ਯਾ ਅਲੀ ਮੈਂ ਨਾ ਨੇਜ਼ਾ ਕਿਮਤੀਆ ਮੈਂ ਨਾ ਨੇਜ਼ਾ ਜ਼ਮੀਨ ਤੇ ਨਹੀਂ ਆਇਆ ਮਾਲਾ ਫਰਮਾਇਆ ਮੈਂ ਅਰੀਆ ਮੇਰਾ ਕੂਚੋ ਮੈਂ ਸਦੂਚੋ ਮੈਂ ਜਿੱਤਿਓ ਮੈਂ ਕੋਈ ਮਦਦ ਮੰਗੇ ਮੈਂ ਖਾਲੀ ਨਾ ਬਣੇ ਦਾ ਤੇ ਨੇਜ਼ੇ ਤਬਾਰ ਕੀਤੇ ਦਰਿਆ ਤੇ ਜਿਹੜੇ ਸੰਸਾਰ ਨੇ ਮਛਲੀ ਤਿਵਾਰ ਕੀਤਾ ਹੈ ਮਛਲੀਆ ਦੇ ਯਾ ਅਲੀ ਜੀ ਹੋ ਜੀ ਹੋ ਜੀ ਬਿਸਮਿਲ੍ਲਾ ਯਾਰੀ ਯਾਰੀ ਬੱਚੜੇ ਜੀਵਨੀ ਮਦਦ ਕੁਆ ਉਹ ਨੇਜ਼ਾ ਮੈਂ ਸੰਸਾਰ ਦੇ ਮੂੰਹ ਚ ਮਾਰਾ ਹੈ ਮਛਲੀ ਕੋ ਨਿਜਾਤ ਮਿਲੀ ਹੈ ਸੰਸਾਰ ਖਤਮ ਹੋ ਗਏ ਅਲੀ ਫਰਮਾਏ ਹੱਥ ਉੱਤਾਂ ਕਰ ਹੱਥ ਉੱਤਾਂ ਕੀਤੇ ਨੇ ਅਲੀ ਵਾਰ ਕੀਤਾ ਇਹ ਦੋ ਟੁਕੜਿਆਂ ਤੇ ਤਕਸੀਮ ਥੈ ਇਹਦੀ ਭੇਡ ਜਨ ਨਾਮ ਸਫੀ ਆਏ ਤੜਪਦੇ ਹੋਏ ਫਿਰਾ ਤੇ ਆ ਕੇ ਡਹਿ ਪਈ ਅੱਜ ਇਹ ਫਿਰਾ ਸਮਝ ਕੇ ਰੋਂਦੀ ਪਈਆਂ ਮਾਰਾ ਤੇ ਕੁਕਰ ਗੈਰਤ ਮੰਨਦੇ ਦਰਦ ਨਾ ਰੋਨਾ ਕਰ ਖੁਦ ਮੁਖਤਿਆਰ ਨਾ ਬਣਾ ਕਰ ਇਹ ਵਾਰਸਾਂ ਦਾ ਦਰਬਾਰ ਤੇਰੇ ਬਚੜੇ ਚ ਨੌਕਰ ਅਲੀ ਦੀ ਧੀ ਰੰਗ ਲੋ ਸ਼ਾਬਾਸ਼ ਨਾਜ਼ਮ ਮਿੰਬਰ ਤੇਰੇ ਬਚੜੇ ਜੀਵਨ ਮੌਲਾ ਅਧੀ ਰੋਂਦੀ ਪਈਆਂ ਫਿਰਾ ਸਮਝ ਕੇ ਮਾਰਾ ਤੇ ਕੁਕਾਂ ਗੈਰਤ ਮੰਨਦੇ ਤੇਰੀ ਲਾਸ਼ ਕੋ ਲੁੱਟਾ ਨਿਸ ਉਰਿਆਨ ਨਿਸ ਕੀਤਾ ਸਰਦਾਰ ਸਾਹਿਬਾਨ ਮੇਰੇ ਮੌਲਾ ਦਾ ਇੱਕ ਸਾਥੀ ਹੈ ਸਹਾਬੀ ਹੈ ਇਹਦੇ ਸਰ ਤੇ ਚਾਦਰ ਹੈ ਮੋਤੀ ਜਵਰਾਤ ਜੜੇ ਹੋਏ ਨੇ ਇਹ ਇਰਾਦਾ ਕੀਤੇ ਮੈਂ ਚਾਦਰ ਉਤਾਰਾਂ ਅਲੀ ਜਣਕ ਦਿੱਤੀ ਹੈ ਅਦੇ ਖਬਰਦਾਰ ਇਹਦੀ ਚਾਦਰ ਕੋ ਹੱਥ ਨਾ ਲਾਉਂ ਮੌਲਾ ਦੁਸ਼ਮਣ ਦੀ ਭੇਡ ਹੈ ਮੌਲਾ ਫਰਮਾਏ ਜੌਨ ਹੈ ਇਹ ਤਾਂ ਮਸਤੂਰ ਅੱਲਾ ਭਾਵੇਂ ਤੁਹਾਡੇ ਬਚੜੇ ਜੀਵੇ ਅੱਲਾ ਭਾਵੇਂ ਤੁਹਾਡੇ ਬਚੜੇ ਜੀਵੇ ਸਹਿਣ ਤੋਂ ਕੋ ਰੰਗ ਲਾਵੇ ਮੈਂ ਝੋਲੀ ਚਾ ਕੇ ਦੁਆ ਪਿਆ ਕਰੇ ਨਾ ਮੁਕਾਣੀ ਬਣ ਕੇ ਆਇਓ ਤੁਹਾਡੇ ਬਚ ਮਹਾਰਾਜ ਸਹਿਣ ਤੇ ਕੋ ਤੇਰੀ ਝੋਲੀ ਬਾਤ ਕਰੇ ਮੈਂ ਦੁਆ ਪਿਆ ਕਰਨਾ ਰੱਜ ਕੇ ਰੋ ਤੇ ਕੋ ਮਨਾ ਕਰਨ ਵਾਲਾ ਕੋਈ ਨਹੀਂ ਮੇਰੀਆਂ ਧੀਆਂ ਦਾ ਨਸੀਬ ਫਿਰਾਵਾਂ ਦਾ ਲਾਸ਼ਾ ਤੂੰ ਇਵੇਂ ਟੁਰ ਸਹਿਮ ਜਿਵੇਂ ਲੱਗਦੀ ਹੈ ਕੁਛ ਨਾ ਹੋਵੇ ਪੰਜ ਮਿੰਟ ਮੇਰੇ ਪਾਸੇ ਦੇਖ ਬਹੁਤ ਬੜਾ ਆਸਥਾਨ ਹੈ ਨੌਕਰਾਂ ਨਸ਼ੇਬ ਦੇ ਲੋਕ ਮਾਹਰ ਸਾਹਿਬਾਨ ਮਲਿਕ ਸਾਹਿਬਾਨ ਖਾਨ ਸਾਹਿਬਾਨ ਮਖਦੂਮ ਸਾਹਿਬਾਨ ਤਸ਼ਰੀਫ ਫਰਮਾਇਓ ਬਹੁਤ ਬੜੇ ਅਜ਼ੀਮ ਤਬਲੀਗ ਕਰਨ ਵਾਲਾ ਮੌਲਵੀ ਜਿਹਦੀ ਕਬਰ ਤੇ ਮਜਲਿਸ ਹੈ ਤਸ਼ਰੀਫ ਫਰਮਾਇਓ ਕੋਈ ਦੁਨੀਆ ਦਾ ਦੁੱਖ ਨਾ ਦੇਖੋ ਮੈਂ ਝੋਲੀ ਚਾਹ ਕੇ ਭਾਈ ਜਾਨ ਦੁਆ ਪਿਆ ਕਰਨਾ ਵਸਦੇ ਰਹੋ ਆਓ ਬਿਸਮਿਲ੍ਲਾ ਮਲਿਕ ਸਾਹਿਬ ਵੀ ਆ ਗਏ ਸੁਆ ਕੇ ਰਾਂ ਦੇ ਰਸਨ ਬਸ ਮੈਂ ਇੰਤਜ਼ਾਰ ਹੀ ਚਾਹ ਤੇ ਮੈਂ ਤੈਨੂੰ ਦੋ ਵੈਣ ਸੁਣਾਵਣ ਮੈਂ ਚਾਹਨਾ ਹਰ ਬੰਦਾ ਮੁਕਾਣ ਦੇਵੇ ਮੈਂ ਅੱਜ ਹੁਸੈਨ ਦਾ ਅਮੀਰ ਸ਼ਾਹ ਸਜਦਾ ਸੁਣਾਵਣ ਮੈਂ ਜੋ ਦੇਖੋ ਮੈਂ ਜੋ ਦੇਖ ਮੈਂ ਪੜਦਾ ਕਰਾਂ ਮੈਂ ਆਖਾ ਤੂੰ ਮੈਨੂੰ ਦੇਖ ਮੈਂ ਮਸਾਇਬ ਪੜਨਾ ਹੈ ਸਾਡਾ ਹੱਕ ਇਤਰਾਮ ਕਰਨਾ ਮੈਂ ਸਾਡਾ ਮੈਂ ਆਖਾ ਅਜ਼ੀਮ ਸ਼ਖਸੀਅਤ ਮੈਂ ਹਰ ਦਾ ਨਵ ਕਰਾਂ ਕਿਆ ਪਤਾ ਬਾਰਵੇਂ ਕੋ ਕੌਣ ਪਸੰਦ ਹੈ ਤੂੰ ਮੁਸਲੇ ਤੂੰ ਉੱਠਾ ਕਰ ਤੂੰ ਨੀਤ ਬੈਠਾ ਕਰ ਬਾਰਵਾਂ ਫਰਮੈਂਦੇ ਮੇਰਾ ਉਹਦੇ ਉੱਤੇ ਸਲਾਮ ਜਿਹੜਾ ਭਜਦੇ ਘੋੜੇ ਤੋਂ ਲੱਥਾ ਹੈ ਸ਼ਾਬਾਸ਼ ਜਿੰਦੇ ਰਹੋ ਜ਼ਿੰਦਗੀ ਦਰਾਜ਼ ਹੋ ਸ਼ਾਬਾਸ਼ ਰੋਵਣ ਵਾਲਾ ਬਾਰਵਾਂ ਫਰਮੈਂਦੇ ਮੈਂ ਨਾ ਪਿਆਦਾ
عالم نہیں آدھا پیا، مجتہد نہیں پیا آدھا، ایران عراق لکھنؤ دا نہیں پیا آدھا، بارہواں آدھا پائے بارہواں آدھا ہے جدی انتظار کرن والے میری ہر چہرے تے نگاہ سید میں کوئی اجازت نے میں بارہواں فرمائیں دے میرا اس تے سلام جڑا 53 منٹ نازین دے ہا واہ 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 روان والا بارہواں آدھا ہے 53 منٹ نازین دے ہا نہ زمین تے ہاں میں امتیاں میری جرات نہیں میں کیویں آکھا کہیں واگ نہ پیے کہیں رکاب نہ پیے یار زخمی جو ہا ہیں اکبر دی موت دا مکا بدا حیدری پھراواں دی موت دا مکا بدا نہ کہیں رکاب پکڑیے نہ کہیں کوچ پکڑیے ستارہویں قدم تے زل جنا دوڑے تے ماں گھوڑے دی واگ پکڑیے آدھیے میں اوکھے پلیندی رہی ہاں میرے زخمی پوتر کو کتھ لہایا ہی شاباز میں راضیت میں بھینڈتے آ گیا جی حیاتی ہوئی سید آدا اور تیرے بچڑے جیون میں جھولی چائی کھنا ہم مکان دے منا لا دور دور دعائے بیٹھے ہو زل جناح نٹھا ہے جی میں مہم بڑا نمازی آپ ہی بڑا نمازی ہا ایویں سجدہ لے دے گرم ریتے سجدہ لیتی پائے دھی میں لے دے نارا دے میں کو نہ مارو میرے نال بیڑی ہے میں کو نہ مارو میرے نال دھی ہے میں کو نہ مارو میرے چھڑا وڑا لا کوئی نہیں بس دے رہا ہوں جی اے دردے میں راضی ہوں میں راضی ہوں نہ مارو میں نے چھڑاوا نالا کوئی نہیں او حیاتی ہوئی پیو ماں کو بخشا تھی میں جوانی راجمانے اٹھی بیٹھے تھے آنکھس میں غریبا میں کلوز کر دیتا ہے آنکھس میں غریبا جیڑے دوجہ غربت دا ہوکا سنیس جتنی غریب تھی ہوئے ہائیو میں صدقے تھی ماں پیو تے غربت سہے نہیں سکتی آ میرے سر تے قرآن رکھو تیرے بچڑے جیون جڑے دوجا غربت ہو کڑی دس بھین چائی کھڑیے قرآن دھی پکی کھڑیے پھپھی دا دامن دامن چھوڑ گیا جے غریب نظر ابھی آ کوئی آوی نہ آوی دھی آن دی پی جے کوئی شرم آن دے ہو زمین ڈالے پاسے دیکھے شاباش رومان آلا میری سہن نہ جا کوکا منظور کر اللہ واسطے میں تے کنوں پوچھ داں دشمنی مردہ نال ہوں دی نا سردار صاحب ہاں لیکن بچہ مستورہ نال نہیں ہوں دی اگر دشمن دی دھی رون دی ودی ہو سی تا کانڈ کرے سہیں اکسے بچہ رو نہیں میں تے کو پیو ملے نا تیرا کوئی دکھے تھے میں کوئی رس میں کوئی ممبر دی قسم ہے اور میں پتر قربان کر دے ماں گرم ریت سیدادی دی نال آئین کوئی نہیں مصر انگاریاں دے رے دے پیر چین دی ہے رکھ دی ہے ایک شامی کن پچھل میں حسین دی دیا میرا بابا کی تہی نٹھائی نا پیو دا چاہ دیو جا پیار کی جد بی بی جھن شاباز بات پیو دی جھولیج پہنچ گئی ہے پیو دی جھولیج پہنچ گئی ہے تیرے بچڑے جیمن پیو دی جھولیج پہنچ گئی ہے راج کے خون پوچھا نیس چمن دی جہاں نہیں لب دی شمر دے بچڑے مرن خنجر بھوائس خنجر بھوائس جیویں شاہ صاحب ای شمر دے ہتھ نہیں ای بھین دے جگر تیرے بچڑے جیویں سین تے کو رنگ لاوے علی دی دھی وسدہ رکھی تے کو مڑے رنگ رکھسن قدردان لوگ آئے بیٹھے ہو اچھے لوگ آئے بیٹھے ہو عقل ماری اس حسین تیری جھولی دوسری آواز کہیں دی سیدہ دے نزدیک نامے میں کو دھی ملا نہیں بیٹھی آدھے اوکھے ویلے دھی کیوں سر نہیں آدھے تیری اولاد کوئی نہیں جیڈا پیو آتے لکھ بڑھ ونجے دھی آنکو سڈا نہیں ویدا آپ پہ آ شاباز شاباز قدر دانا ہو آدھے تو اٹھے نہیں یا میں اٹھا ماں تیرے بچڑے جیویں مولا فرمائے نزدیک نامے اللہ دا عرش حل ویسی مولا دا دوارا حتم دی کنا جنا قربانیا کریں دے علماء ماں تنسی پہ دی ترتیب پوچھ دیو علماء دن پانی پیوائیں جتنا واس لگی جن تو چھپا کے زبا کریں میں کسائن دے برکے دی قسم ہے ستہ قدمات دھیڑے دیرے یہی شمر کونداری آئی پہلی طرف چلیے معصومہ نجاب دری ٹیڈا ڈالی پوتری لٹین دی پہی آئی دو جی طرف چلیے دے قرآن رکھ کوئی نیوی منہ دا شاباش
ਤਰੀ ਜੀ ਜ਼ਰਬ ਚੱਲੀਏ ਖਾਨ ਜੀ ਮਾਸੂਮਾ ਟਿਬੇ ਤੁਲਥੀਏ, ਚੌਥੀ ਜ਼ਰਬ ਚੱਲੀਏ ਮਾਸੂਮਾ ਵਾਲ ਖੋਲੇ, ਪੰਜਵੀਂ ਜ਼ਰਬ ਚੱਲੀਏ ਮਾਸੂਮਾ ਸਾਰਜ ਖਾਕ ਰਲਾਈ ਆਈ, ਛੀਵੀਂ ਜ਼ਰਬ ਚੱਲੀਏ ਮਾਸੂਮਾ ਮਕਤਲ ਦਾ ਦੌੜੀਏ, ਅਕਲ ਮਾਰ ਗਿਆ ਜੇ ਚਾਚਾ ਗਾਲੀ ਅਕਬਰ ਬਿਰਾਡੇ ਦੇ ਪਿਓ ਸ਼ਿਮਰ ਮੇਰੇ ਬਾ। ਸ਼ਾਬਾਸ਼ ਸ਼ਾਬਾਸ਼ ਸ਼ਰੋਵਾਣ ਵਾਲਾ ਜੀ ਹਯਾਤੀ ਹੋਵੇ, ਬਹੁਤ ਔਖਾ ਜੁਮਲਾ ਪਿਆ ਪੜਦਾ ਤੇਰੇ ਬੱਚੜੇ ਜੀਵਨ, ਬਹੁਤ ਔਖਾ ਜੁਮਲਾ ਪਿਆ ਪੜਦਾ ਹਯਾਤੀ ਹੋਵੀ। ਇਹ ਆਗਾ ਹੁਸੈਨ ਤੂੰ ਮੈਂ ਸੁਣਾ, ਅਲੀ ਹੁਸੈਨ ਦੇ ਚਾਚੇ ਤੂੰ ਮੈਂ ਆਪ ਸੁਣਾ। ਉਹਨਾਂ ਫਰਮਾਇਆ ਜਿਤਨਾ ਬਹਾਦਰ ਜਵਾਨ ਹੋਵੇ ਦੁੱਖ ਵੇੜ ਵੰਜੇ ਨੂੰ ਵੇਲੇ ਮਾਂ ਯਾਦ ਆਉਂਦੀ ਹੈ। ਜਿਹੜੇ ਵੇਲੇ ਸੱਤਵੀਂ ਜ਼ਰਬ ਚੱਲੀਏ ਹੁਸੈਨ ਮਦੀਨੇ ਦਾ ਮੂੰਹ ਕੀਦਾ ਅਕਲ ਮਾਰ ਗਿਆ ਦੇ ਅੰਮਾ ਤੇਰਾ ਪਾਸਾ ਜ਼ਖਮੀਆ ਹਮੇਂ। ਵਾਹ ਭਾਈ ਜੀ ਜੀ ਉਹ ਹਯਾਤੀ ਹੋਈ ਜੀ ਤੇਰੇ ਬੱਚੜੇ ਜੀਵਨ ਤੇ ਕੁਧੀ ਪੱਟੀਆਂ ਮੰਨਦੀ ਰਹਿ ਗਈ ਹਯਾਤੀ ਹੋਵੀ। ਨੌਕਰ ਜੋ ਹਾਂ ਮੌਲਾ ਦਾ ਸਵਾਰਾ ਝੋਲੀ ਚਈ ਕਣਾ ਕਦਰਦਾਨਾ ਜਿਹੜੇ ਵੇਲੇ ਅੱਠਵੀਂ ਜ਼ਰਬ ਚੱਲੀਏ ਮੈਂ ਕੁਝ ਜ਼ਿੰਦਗੀ ਸੈਯਦਾਦ ਹੈ ਮੇਰਾ ਪੀਰ ਇੱਕ ਸਵਾਲ ਕੀਤੇ ਉਹ ਆਖੇ ਮਾਂ ਆਈਏ ਇਹ ਮੈਂ ਕਿਵੇਂ ਸੁਣਾਵਾਂ ਜੋ ਮੈਂ ਉਮਤੀ ਆ ਲੇਕਿਨ ਸਈਆ ਦੇ ਅਮਰ ਦਿੱਤਾ ਹੀ ਤਾਂ ਮੈਂ ਆਹਦਾ ਜਿਹੜੇ ਵੇਲੇ ਜ਼ਰਬ ਚਲਾਈਏ ਅੱਠਵੀਂ ਆਦੇ ਹੁਸੈਨ ਤੇਰਾ ਖੂਨ ਬਾਹਰ ਨਹੀਂ ਆਉਂਦਾ ਵਸਦਾ ਹੈ ਮੈਂ ਕੋਈ ਵੀ ਜਲਦੀ ਏ ਤੈ ਕੋਈ ਜਲਦੀ ਏ ਫੇਣੀ ਦਰਵਾਜ਼ੇ ਤੇ ਖੜੀਏ ਅਕਲ ਮਾਰ ਗਿਆ ਦੇ ਅੰਮਾ ਹੱਥ ਜਾ ਕਾਤਲ ਥੱਕ ਪਏ ਹੱਥ ਜਾ ਜੀ ਹਯਾਤੀ ਹੋਵੀ ਜੀ ਹਯਾਤੀ ਹੋਵੀ ਅੱਜ ਜਾ ਕਾਤਲ ਥੱਕ ਪਏ ਬੀਬੀ ਅਜਬ ਦੇ ਜਗੀਆਂ ਬੀਬੀ ਬਲੈਂਦੀ ਰਹੀ ਮੇਰਾ ਤਰਸਾ ਵਜੜਾ। ਇਹ ਕਰਬਲਾ ਦਾ ਮੰਦਰ ਬਣ ਗਏ ਜਿਹੜੇ ਵੇਲੇ ਨਾਮੀ ਜ਼ਰਬ ਚੱਲੀਏ ਬਰਦਾਸ਼ਤ ਕਰ ਤੇ ਭਾਵੇਂ ਨਕਾਰ ਸ਼ਿਮੇਰਾ ਦੇ ਮੈਂ ਕੰਨ ਲਏ ਹੁਸੈਨ ਖੈਮਾ ਦਾ ਰਿਸ਼ਾ ਅਕਲ ਮਾਰ ਗਿਆ ਦੇ ਆਲੀਆ ਮੈਂ ਕੋ ਪਾਣੀ ਦੇ ਮੈਂ ਕੋ ਡਾਢੀ ਪਿਆ। ਸ਼ਾਬਾਸ਼ ਰੋਮਣ ਵਾਲਾ ਇਹ ਮੌਜਾਈ ਇਹ ਮੌਜਾਈ ਮੌਲਾ ਦਾ ਜ਼ਵਾਰਾ ਝੋਲੀ ਚਾਈ ਖਣਾ ਦੁਆ ਪਿਆ ਮੰਗਦਾ ਨੌ ਪੁੱਤਰੋ ਨੀ ਧੀ ਜ਼ਰੂਰ ਹੋਵੇ ਪੁੱਤਰ ਜਾਇਦਾਦ ਦੇ ਵਾਰਸ ਧੀ ਮਈਆ ਦੀ ਵਾਰਸ ਜਿਹੜਾ ਪਿਓ ਤੇ ਮਾਂ ਤਾਂ ਵਜੇ ਮਾਂ ਸਮ ਵੈਂਦੀ ਏ ਫੇਣੀ ਸਮ ਵੈਂਦੀ ਏ ਧੀ ਕੋ ਨਿੰਦ ਲਈ ਆਉਂਦੀ ਸਾਰੀ ਰਾਤ ਪਿਓ ਦੇ ਮਈਆ ਦਾ ਪਾਵਾ ਪਕੜੀ ਬੈਠੀ ਰਹਿੰਦੀ ਅਜੇ ਬਾਬਾ ਤੇਰੇ ਬਾਤ ਤੇਰੇ ਪੁੱਤਰਾਂ ਦੀ ਮਰਜ਼ੀ ਮੈਂ ਕੋਈ ਜਾਣੇ ਜਾਂ ਨਾ ਜਾਣ ਸ਼ਿਮਰ ਦੇ ਬੱਚੜੇ ਮਰੇ ਨੂੰ ਮਾਤਮ ਕਰਨ ਵਾਲਾ ਹੁਸੈਨ ਕੋ ਉੱਤੋਂ ਪਕੜੇ ਸੀ ਜਿੱਤਾ ਮਾਂ ਕੰਘੀ ਦੇਂਦੀ ਆਈ ਜਿੰਦਾ ਪਿਓ ਦਾ ਕਾਤਲ ਵੈਂਦੇ ਬੱਚੀ ਝੋਲੀ ਫੈਲਾਈ ਵਧੀ ਹੈ ਅਜੇ ਤੈ ਕੋ ਹੁਣ ਤਾਂ ਮਿਲ ਜਾਗੀ ਜੀ ਹਯਾਤੀ ਹੋਈ ਕੀਆ ਕੁਛ ਬਚ ਨਹੀਂ। ਸ਼ਾਬਾਸ਼ ਤੇਰੇ ਜੀ ਹਯਾਤੀ ਹੋਈ ਜੀ ਤੇਰੇ ਬੱਚੜੇ ਜੀਵਨ ਹੇ ਇਜਾਜ਼ਤ ਨਿਠ ਮਿਠ ਪੜਾ ਇਕਾ ਤੁਸੀਂ ਬੇਵਤਨ ਦਾ ਸਾਰ ਪਾਇਆ ਤਿਜ ਖੰਜਰ ਰਸਤਾ ਤੇ ਪਾਏ ਬਾਉ ਪਾਣੀ ਦੇ ਬੱਚੜੇ ਮਰਨ ਉੱਤੋਂ ਲੰਘਾ ਜਿੱਤਾ ਫੇਣੀ ਦੇਦੀਆਂ ਖੜੀਆਂ ਜਿਤਨੀ ਕਮਜ਼ੋਰ ਫੇਣ ਹੋਵੇ ਫਿਰਾ ਦੇ ਕਾਤਲ ਨੂੰ ਨਹੀਂ ਵੇਖ ਸਕਦੀ ਜਿਹੜੇ ਸ਼ਿਮਰ ਕੁਚਾਇਆ ਜਿੱਥੇ ਸੀ ਆਲੀਆ ਕੰਡ ਕੀਤੀ ਏ ਬੀਬੀਆ ਜਈ ਨਚਾ ਮੇਰੀ ਅਮੜੀ ਔਖੇ ਪਰ ਅੱਜ ਸਾਹਿਬ ਆ ਜ਼ਰੂਰੀਅਤ ਸ਼ਾਹ ਅਲਮ ਤੇ ਹੱਥ ਰੱਖੀ ਕਰਾ ਮਿੰਬਾਰੇ ਦੇ ਬੱਚੜੇ ਮਰਨ ਸੈਯਦ ਆ ਕੇ ਗਾਜ਼ੀ ਦੇ ਸੀਨੇ ਤੇ ਹੁਸੈਨ ਦਾ ਸਰ ਰੱਖ ਆਦੇ ਉੱਠੀ ਸਰਦਾਰ ਦਾ ਸਾਰੀ ਓ ਮੌਲਾ ਤੇ ਕੁਰੰਗ ਲਾਵੇ ਰੋਵਣ ਵਾਲਾ ਚੋਲੀ ਚੈਕਣਾ ਦੁਆ ਪਿਆ ਮੰਗਦਾ ਊ ਘਰ ਚ ਲੁੱਟ ਨਾ ਪੋਵੇ ਜਿੱਥਾ ਮਰਦ ਨਾ ਹੋਵੇ ਸ਼ਿਮੇਰਾ ਦੇ ਲੁੱਟੋ ਇਹਨਾਂ ਦਾ ਕੋਈ ਨਹੀਂ ਰਿਹਾ ਇਹਨੂੰ ਫੌਜ ਦੌੜੀਏ ਇਹਨੂੰ ਅਲੀ ਦੀ ਧੀ ਕੁਰਾਨ ਚਾਹੇ ਬੀਬੀਆਂ ਦੇ ਸੁਲਤਾਨ ਵਫਾ ਦੀ ਨਗਰੀ ਦਾ ਪੈ ਪੁੱਛਦੀ ਆਈ ਭੇਡ ਸਲਾਏ ਆ ਸ਼ਿਮਰ ਗਿਆ ਮਾਤਾ ਵਿੱਚ ਖਾ